ਅਸਲਾਮ ਅਲੈਕੁਮ। ਅਸੀਂ ਜਾ ਰਹੇ ਹਾਂ ਜੀ ਸ਼ਹਿਰ। ਸਾਡੀ ਬਾਇਰ ਦੀ ਅੱਜ ਹਾਈ ਪ੍ਰੋਫਾਈਲ ਮੀਟਿੰਗ ਸੀਗੀ ਫਾਰਾਨ ਹੋਟਲ 'ਤੇ। ਅਸੀਂ ਪਹੁੰਚੇ ਜੀ ਫਰਮਾਨ ਭਾਈ ਦੀ ਦੁਕਾਨ 'ਤੇ। ਫਰਮਾਨ ਭਾਈ ਦੇ ਨਾਲ ਸਾਨੂੰ ਥੋੜ੍ਹਾ ਜਿਹਾ ਕੰਮ ਸੀਗਾ। ਅਸੀਂ ਪਹੁੰਚ ਗਏ ਜੀ ਫਰਾਨ ਹੋਟਲ 'ਤੇ ਅਤੇ ਆਸਫ ਭਾਈ ਜੀ ਆਪਣੀ ਨਾ ਸੈਟਿੰਗ ਕਰ ਰਹੇ ਸੀਗੇ ਟੇਬਲ 'ਤੇ ਪ੍ਰੋਡਕਟ ਦੀ, ਅਤੇ ਬੈਨਰ ਵਗੈਰਾ ਲੱਗ ਗਏ ਸੀਗੇ, ਸਟੈਂਡੀਆਂ ਵਗੈਰਾ ਵੀ ਸੈੱਟ ਹੋ ਗਈਆਂ ਸੀਗੀਆਂ, ਅਤੇ ਬਾਕੀ ਜਿਹੜੀ ਹਾਲ ਦੀ ਸੈਟਿੰਗ ਸੀਗੀ ਉਹ ਸਾਰੀ ਕੰਪਲੀਟ ਸੀਗੀ। ਏ ਸੀ ਵਗੈਰਾ ਚੱਲ ਕੇ, ਅਤੇ ਆਸ ਅਦਨਾਨ ਭਾਈ ਜਿਹੜੇ ਸੀ ਆਪਣੇ ਜ਼ਿਮੀਂਦਾਰਾਂ ਨੂੰ ਕਾਲਾਂ ਕਰ ਰਹੇ ਸੀਗੇ ਵੀ ਜਲਦੀ ਜਲਦੀ ਪਹੁੰਚੋ ਫਰਾਨ ਹੋਟਲ 'ਤੇ। ਅਸੀਂ ਆਪਣੇ ਜ਼ਿਮੀਂਦਾਰਾਂ ਨੂੰ ਕਾਲਾਂ ਕਰ ਲਈਆਂ ਸੀ, ਅਤੇ ਆਸਫ ਭਾਈ ਜਿਹੜਾ ਸੀ ਜ਼ਿਮੀਂਦਾਰਾਂ 'ਤੇ ਕੰਟੈਕਟ ਵਗੈਰਾ ਲਿਖ ਰਹੇ ਸੀਗੇ, ਨਾਮ ਨੰਬਰ 'ਤੇ ਉਹ ਲਿਖ ਰਹੇ ਸੀਗੇ। ਮਕਸੂਦ ਸਾਹਿਬ ਬਾਹਰ ਬੈਠੇ ਹੋਏ ਸੀਗੇ, ਆਸਫ ਸਾਹਿਬ ਵੀ ਆ ਗਏ ਬਾਹਰ ਫ੍ਰੀ ਹੋ ਕੇ ਜੀ। ਇਹ ਬਾਇਰ ਦਾ ਸਟਾਲ ਲੱਗਾ ਹੋਇਆ ਪ੍ਰੋਡਕਟ ਦਾ ਸਾਰਾ। ਮੀਟਿੰਗ ਸਟਾਰਟ ਹੋ ਗਈ ਜੀ, ਹਫ ਸਾਹਿਬ ਮੀਟਿੰਗ ਕਰ ਰਹੇ ਆ, ਅਤੇ ਹਫ ਸਾਹਿਬ ਤੋਂ ਬਾਅਦ ਜ਼ੀਸ਼ਾਨ ਸਾਹਿਬ ਮੀਟਿੰਗ ਕਰਨਗੇ। ਜ਼ੀਸ਼ਾਨ ਸਾਹਿਬ ਮੀਟਿੰਗ ਕਰਦੇ ਪਏ ਆ, ਇਸ ਤੋਂ ਬਾਅਦ ਸਵਾਲ ਹੋਣਗੇ ਜ਼ਿਮੀਂਦਾਰਾਂ ਕੋਲੋਂ ਜਿਹੜੀ ਮੀਟਿੰਗ ਹੋਈ ਹੈ। ਜਿਹੜਾ ਬੰਦਾ ਸਹੀ ਸਵਾਲ ਦਾ ਜਵਾਬ ਦੇਗਾ ਉਹਨੂੰ ਬਾਇਰ ਦੀ ਤਰਫੋਂ ਗਿਫਟ ਦਿੱਤਾ ਜਾਏਗਾ। ਕੋਸ਼ਿਸ਼ ਦੇ ਵਿੱਚ ਸੀ, ਪਹਿਲਾ ਜਵਾਬ ਇਹਨਾਂ ਦਾ ਗਲਤ ਹੋਇਆ, ਜਿਹੜਾ ਕਿ ਤੁਸੀਂ ਆਦਮ ਸਾਹਿਬ ਨੇ ਸਹੀ ਦੱਸਿਆ, ਦੂਸਰਾ ਇਹਨਾਂ ਦਾ ਸਹੀ ਹੋ ਗਿਆ। ਸਰ ਸਾਹਿਬ ਬੈਠੇ ਹੋਏ ਦੁਕਾਨ 'ਤੇ, ਅਬਦੁਰਹਿਮਾਨ ਸਾਹਿਬ ਵੀ ਬੈਠੇ ਆ, ਮੁਜ਼ੱਫਰ ਭਾਈ ਫੋਨ 'ਤੇ ਲੱਗੇ ਹੋਏ ਆ। ਅਸੀਂ ਪਾਏ ਸੀ ਦੁਕਾਨ 'ਤੇ। ਅਸੀਂ ਪਹੁੰਚ ਗਏ ਜੀ ਵਾਪਸ ਆਪਣੇ ਚੱਕ। ਇਹ ਸੀ ਸਾਡੀ ਅੱਜ ਦੀ ਐਕਟੀਵਿਟੀ।